आई जी मेरी वीडियो ट्राली पहले ही कटा लगे से रास्ता नवा से वैसे सुलंग लगी है, सुलंग भी 8 फुट दी है तो ट्राली भी 8 फुट दी है, अगों भी सड़क लगी है। मैं ट्राली आ चढ़ा के देना लगे से लगते हैं मैं चलो ड्राइवर नड़ी है होंगे जिन्हें करते हैं बड़े आराम नहीं होने देखिए ਚੜੀਆਂ ਦਿਖ ਰਹੀਆਂ ਪਾਸੇ ਸਾਈਡਾਂ 'ਤੇ ਨਵੀਂ ਮਿੱਟੀ ਲੱਗ ਛਿੱਟ ਕੇ ਟਰੈਕ ਨਾਲ ਲਟਾ ਕੇ ਦੇਖੀ ਹੈ ਅਤੇ ਦੋ ਨਵੀਂ ਮਿੱਟੀ ਦਿਸ ਰਹੀ ਹੈ ਟਰਾਲੀ ਮਾਸ਼ਾ ਲਾ ਕੇ ਬਿਲਕੁਲ ਬਰਾਬਰ ਹੈ ਅਤੇ 20 ਫੁੱਟ ਦਾ ਟਰਾਲਾ ਦਾ ਗੰਨਾ ਵੀ ਸਿੱਧਾ ਵਾ 650 ਬਣੇ ਇਨਸ਼ਾ ਅੱਲਾ 600 ਤੋਂ 650 ਬਣੇ ਇਨਸ਼ਾ ਅੱਲਾ ਖੱਡਾ ਸੀ ਦੇਸ਼ ਤੋਂ ਇਹਦੇ ਸਿੱਧੀ ਲਈ ਜਾਂਦੇ ਸ਼ਾਨ ਕਰਦੇ ਥੋੜ੍ਹੀ ਜਿਹੀ ਸਿੱਧੀ ਕਰਦੇ ਸ਼ਾਨ ਥੋੜ੍ਹੀ ਪਿੱਛੇ ਜਗ੍ਹਾ ਹੈਗੀ ਹੈ ਪਿੱਛੇ ਕਰਦੇ ਸੜਕ 'ਤੇ ਚਾੜਦੇ ਹਾਂ ਫਿਰ ਸਹੀ ਸਲਾਮ ਕਰਦੇ ਰੁਕਦੇ ਹਾਂ ਸ਼ਾਨ ਕਰਨੇ ਪਿੱਛੇ ਖੱਡਾ ਵੀ ਆ ਤੇ ਬੜੇ ਇਹਤਿਆਤ ਨਾਲ ਕਰਨੀ ਪੈਣੀ ਆ ਜਾਂ ਫਿਆ ਕਰਕੇ ਤੇ ਜਿਹੜਾ ਸੜਕ 'ਤੇ ਸਹੀ ਚੜ ਜਾਵੇ ਪਿੱਛੇ ਟਾਇਰ ਦੇ ਮੁੰਡੇ ਦੇਣ ਲੱਗੇ ਆ ਪਿਛਾਂ ਨੂੰ ਖੱਡੇ ਜਿਹਾ ਡੇਗ ਬੋਲਦੇ ਟੱਕਰ ਲੱਗ ਕੇ ਪਿਛਾਂ ਨੂੰ ਢਾਲਦੇ ਚਲੀ ਜਾਵੇ ਫਿਰ ਜ਼ਬਰਦਸਤੀ ਰੇੜੀ ਜਾਂਦੀ ਹੁੰਦੀ ਇਹਨੇ ਟਰਾਲੀ ਤੇਜ਼ ਤੋਂ ਪਿੱਛੇ ਮੁੰਡੇ ਦਿੱਤੀ ਜਿਹੜਾ ਵੀਡੀਓ ਵੇਖੀ ਲੰਮੀ ਆ ਅਤੇ ਕੁਛ ਤਿੱਖੀ ਕੀਤੀ ਆ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਸਾਰੇ ਦੋਸਤਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਘੰਟੀ ਦਿਓ ਨਾਲ ਆਪਦਾ ਅੰਦਾਜ਼ਾ ਵੀ ਕਮੈਂਟ ਸੈਕਸ਼ਨ 'ਚ ਦੱਸ ਦਿਓ ਵੀ ਕਿੰਨਾ ਵਜ਼ਨ ਹੋਣਾ ਟਰਾਲੀ ਨਿਕਲ ਗਈ ਮਾਸ਼ਾਅੱਲਾ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਮੈਨੂੰ ਅਗਲੇ ਵੀਡੀਓ ਤੱਕ ਦਿਓ ਇਜਾਜ਼ਤ ਅੱਲਾ ਹਾਫਿਜ਼